कतक करम कमावने कतक करम कमावने दोष न कहूँ जो कतक करम कमावने कतक करम कमावने दोष न कहूँ जो परमेश्वर ते भूलिया परमेश्वर ते भूलिया व्यापन सबे व्यापन सबे रोग रोग कतक करम कमावने कतक करम कमावने दोष न जोग दोष न कहूँ जोग वे मुख हो मुख हो राम ते लगन जन्म विजय लगन जन्म विजय खिन में काले हो गए जितने माया भो जितने चुन कोई कर सके विच न कोई कर सके किस रोवे Thank you.
तो कछु न होवई बे अपन सबे रो
कृष्ण काहू जोग दोष न काहू जोग कतक कर्म कमाऊ ने कर्म कमावने दोष न कहूं जो परमेश्वर ते भूलिया परमेश्वर ते भूलिया मैं अपन सबे कर्म कमावने फरीद लोड़े दाख बजोरिया फरीद लोड़े दाख बजोरिया किकर बीजे जट है उन कटाईदा पैदा लोड़े पट जवे है कर्म कमावंदे जवे है कर्म कमावंदे देवे है फल सभी जैसो लूने जैसा भी जैसो लूने कर्मा संगड़ा खे चुंके आया चंगे आइया बुरे आइया चंगे आइया बुरे आइया वाच धर्म हरु कर्मी आपो आप ए मन प्यारे कर्मी आपो अपनी ए मन प्यारे तू सदा सच सुमले ए कुटुंब तू जे देखदा चले नाही साथ तेरे चले नहीं किस नाल क्यों चित लाई है साथ तेरे चले नहीं किस नाल क्यों चित लाई है चले नहीं तेरे नाल वो प्रपंच कर पर धन लियावे सुत तारा पै आन लुटावे मन मेरे भूले ए मन प्यारे आ मन मेरे भूले कपट ना कीजे अंत न मेरा अंत न मेरा तेरे जी पे लीजे
सो किछ कर, सो किछ कर जित मैल ना लागे, ऐसा कम मूले ना कीचे, ऐसा कम मूले ना कीचे, जित अंत पछोताई है, जय करनी जे करनी होवे शर्मिंदा, जे करनी होवे शर्मिंदा एह कमानी रीत, जिन्नी कमी ना है गुण, जिन्नी कमी ना है गुण ते कमरे विसार, बड़ी नानक जी उपाय लिखना वे, लिखना वे धर्म बहाले, उथे सच्चे ही सच निबड़े, हर एक दी फाइल खुल गई, कर्मां दा लेखा जोखा शुरू हो गया। अज अस्सू दे महीने दी विचार विच आपां इत्थे पुज्जे सां कि जेठ हाड़ दी तपत तों बाद भादों दी दुबदा तों बाद लोड़ प्रतीत होई कोई शीतलता सर्दी की रुत आवे, सर्दी की रुत की आमद वास्ते गुरु ने आख्या तैनू उपराले करने पैणगे, ते फैसला दित्तो ने अस्सू कत्ते की है ये सर्दी रुत का एडवांस पहली तैयारी, रुत सर्द अडंबरो अस्सू कत के हर प्यास जियो, जे सर्दी दी रुत चाहना है, जे असाड़ दी तपत तो दुखी हो गए हैं परेशान है, जे भादों दी उमस तो अक गए ते चाहना है सर्दी दी रुत आवे शीतलता आवे, शीतलता दे ल्याउन लई तैनू कोई अडंबर करना पैणा। इत्थे पहली गल ते जिहड़ी लभदी है ओह इह कि इहदा मतलब है इह बारहवां जिहड़ा है आ संसारक महीनियां दी चेंज बदलाव दा नाम नहीं, जिहड़े असीं मन्नी फिरदे अज संगरांद है, संगरांद मनाओ, नवा महीना चढ़ना, असी महीनिया के ना सुनन तक ही बहुत कुछ समझ लेना। मैं मतावा को कई बार देखे भाई साहब को आके आखिर जी महीने का ना सुनो, अज संगरांद का ध्यान है, पर भला मैं एक गल पूछना भी इस महीने के आने लई कदों आना है किवें आना है, इन्दे लई कदी तुसी कोई अडंबर कीता है, तुसी आखो कोई अडंबर करिए
पो चढ़ पे, कोई कोशिश करिए माग आ जाए। कभी ऐसा होया? ये महीने का साढ़े नाल संबंध ही कोई नहीं, साढ़े नाल रिश्ता ही कोई नहीं, इनका आडंबर असी कभी नहीं किया। कोई महीना कदों आउंदा है, आ जाता है, परवाह ने मना लेने, चला जाता है, रोकते नहीं। ठीक, लेकिन आ जी गल है ना, रुत सरद अडंबरों असु कत के हर प्यास जियो, एनी लाइन ने एक सवाल खड़ा कर दिता है। वो एक रुत्तां कोई ऐसिया भी ने, महीने कोई ऐसे भी ने जिन्ना नू ल्याउन लई, जिन्ना दी चाहत तेरे मन विच पैदा होवे तां तैनू अडंबर करना पएगा। तेरी कोशिश नाल वो महीना आ सकदा है, तेरी कोशिश नाल आ महीना नहीं आ सकता। इन्हें तो अपने टाइम ना रोना है, जिसनू तू संग्रांत समझी फिर रहा। लेकिन एक ख्याल करे, जिस बारह माह का सतगुरु जिक्र कर रहे हैं, वो तेरे अडंबर नाल भी संबंध रखता है। जे तू सर्दी की रुत चाहना है तो असू कत्ते मानों के लिए एक अडंबर है, एक उपराला है। हुण सवाल खड़ा होया सी सवेरे के उपराला की है? रब है शीतलता, संसार है तपत। ए टपक चल रही है बेस सारे बारह माह का, इन्हां दो लफजां ते है। संसार तपत है, निरंकार शीतलता है। संसार आतश दुनिया है, निरंकार हुनक नाम खुदा है। सर्दी गर्मी के आधार से ही रुत्तां बदल दियां प्रतीत होंदियां ने। इसलिए किसे अंदर दे बारह माह का जिक्र किया ने। कहिंदे ने एक बारह माह वो है जिहड़ा वक्त नाल आउंदा चला जांदा, तेरे नाल संबंध नहीं रखता। कहन लगे एक बारह माह वो है जिन्हों तेरे उपरालिया की लोड़ है, एवें नहीं आउंदा। जे तू कोई उपराला ना किया तो सारे जिंदगी भर भादों ही बनया रहेगा, उस महीने ने बदलना नहीं। तो भादों का जिक्र करते हुए आख रहे ने, भादों की होएगा भा दोए परम पुलानिया, दूजे लगा हे तेरे सामने दो भा दुराए ते खड़िया होवेगा, कोई फैसला ही नहीं कर सकेगा। धर्म के नाल भरम खड़ा होगा, रेख के नाल भेख खड़ी होगी, तेरे को फैसला ही नहीं हो सकना सच की है झूठ की है। ते जीवन भर यह जो कर्म करता चले जाएगा जिन्हों तू समझेगा यह धर्म है, पर होणगे वो भरम, ते भरम भुलाणिया बन जाएगा। उनके भुलिया होया सारी जिंदगी बिता लाएगा, सारा जीवन जपजी साहब का पाठ करता रहेगा, पर तेरे जीवन में कोई तब्दीली नहीं आनी। अखंड पाठ लड़ियां चलाएगा ते नाल नाल दुबधा विच पिया रहेगा। ये अखंड पाठ संपूर्ण तां होएगा जे कोल जोत जगा लो, जे अखंड पाठ मत भंग ना हो जाए कोल नारियल रख लो। ये धर्म के नाल एक भरम चलता रहेगा, जिवें भादों का महीना होंदा, एक पासे बारिश होंदी एक पासे हुमस होंदा। बारिश शीतलता का निशानी, हुमस गर्मी की निशानी। भादों का महीना इसलिए बाकी सारे महीनों नालों औकड़ा भरे है, क्योंकि उन्हें दुबधा पई होंगी, दो चीज़ा इकट्ठिया हुई। जो जीवन भर तू भरमों बाहर ना निकल सके, समझ ली मैं जिंदगी कोई महीना बदल ही नहीं सकया, भादों में ही सारी जिंदगी बिता दी। क्योंकि ये महीने जड़े बदलने ने, ये तेरे उपरालिया नाल बदलने। हुण मसला आया सी कि जे तू रुत सर्द चाहना है तो तैनू अडंबरों करना पएगा। वो है असू, तो असू के पहले महीने में केड़ा अडंबर दस्या ने, क्योंकि दो महीनों का ना लिया ने, असू कत्के हर प्यास जी। असू के महीने का सब तो पहला रब रूपी सर्द रुत लियाने लई केड़ा अडंबर है? वह है हिरदे विच प्रेम,
ਪ੍ਰੇਮ ਦਾ ਉਮਾਹੜਾ ਪੈਦਾ ਕਰਨਾ। ਸਵੇਰੇ ਵੀ ਤੂੰ ਕਾਇ ਸੀ ਸਾਚ ਕਹੂੰ, ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿੰਨ ਹੀ ਪ੍ਰਭ ਪਾਇਓ। ਇਹ ਪਹਿਲਾ ਆਡੰਬਰ ਹੈ, ਇਹ ਪਹਿਲਾ ਉਪਰਾਲਾ ਹੈ, ਇਹ ਪਹਿਲਾ ਇੰਤਜ਼ਾਮ ਹੈ ਤਾਂ ਕਿ ਸਰਦ ਰੁੱਤ ਆ ਜਾਏ, ਸ਼ੀਤਲਤਾ ਭਰਿਆ ਪ੍ਰਭੂ ਹਿਮਾਲਿਆ ਰੂਪ ਪ੍ਰਭੂ ਮੇਰੇ ਜੀਵਨ ਵਿੱਚ ਪ੍ਰਵੇਸ਼ ਕਰ ਜਾਏ। ਇਸ ਲਈ ਸਭ ਤੋਂ ਪਹਿਲਾਂ ਅੰਦਰ ਪ੍ਰੇਮ ਪੈਦਾ ਕਰਨਾ, ਉਮਾ ਪੈਦਾ ਕਰਨਾ, ਚਾਓ ਪੈਦਾ ਕਰਨਾ, ਇਹ ਸੀ ਅਸੂ। ਅਸੂ ਨੂੰ ਪ੍ਰੇਮ ਉਮਾਹੜਾ ਕਿਉਂ ਮਿਲੀ ਹੈ ਹਰ ਜਾਏ, ਕਿਵੇਂ ਮੈਨੂੰ ਇਹ ਸਰਦੀ ਦੀ ਰੁੱਤ ਰੂਪ ਪ੍ਰਭੂ ਜਿਹੜਾ ਹੈ ਉਹ ਪ੍ਰਾਪਤ ਹੋਵੇ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾ ਵਹਿਮਾਹੀ। ਇਹ ਅਸੂ ਦੇ ਮਹੀਨੇ ਦਾ ਅਡੰਬਰ ਸੀ। ਅੱਜ ਹੁਣ ਅਗਲਾ ਅਡੰਬਰ ਦੱਸ ਰਹੇ ਨੇ, ਕਹਿੰਦੇ ਨੇ ਦੂਸਰਾ ਅਡੰਬਰ ਵੀ ਖਿਆਲ ਰੱਖੀ, ਕਿਉਂਕਿ ਜਿੱਥੇ ਜਿਨ ਪ੍ਰੇਮ ਕੀ ਉਤਨੀ ਹੀ ਪਾਏ ਹੋਏ ਨਾ, ਉਹ ਇੱਕ ਅਡੰਬਰ ਹੈ। ਉੱਥੇ ਮਿਲਣ ਦਾ ਦੂਜਾ ਅਡੰਬਰ ਵੀ ਹੈ, ਉਹ ਹੈ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਸ ਲਈ ਪਿਛਲੇ ਦਿਨਾਂ 'ਚ ਤੁਕ ਆ ਗਈ ਕਿ ਆਪਣੇ ਲਈ ਆ ਜੇ ਮਿਲੇ ਵਿਛੜ ਕਿਉਂ ਰੋਵਣ। ਬਲਕਿ ਗੁਰਬਾਣੀ ਅੰਦਰ ਸਤਿਗੁਰੂ ਨੇ ਇੱਕ ਹੋਰ ਥਾਵੇਂ ਵੀ ਆਖਿਆ, ਕਹਿਣ ਲੱਗੇ ਆਪਣੇ ਲਈ ਆ ਜੇ ਮਿਲੇ ਤਾਂ ਸਭ ਕੋ ਭਾਗਟ ਹੋਏ। ਸਾਰੀ ਦੁਨੀਆਂ ਦੇ ਲੋਕ ਭਾਗਾਂ ਵਾਲੇ ਬਣ ਜਾਣ। ਹੁਣੇ ਤੁਕ ਆਈ ਸੀ ਵਡਭਾਗੀ ਮੇਰਾ ਪ੍ਰਭ ਮਿਲੇ। ਵੱਡੇ ਭਾਗਾਂ ਵਾਲੇ ਨੇ ਉਹ ਲੋਕ ਜਿਨ੍ਹਾਂ ਨੂੰ ਪ੍ਰਭੂ ਮਿਲਦਾ, ਪਰ ਕਹਿੰਦੇ ਨੇ ਜੇ ਸਾਰਿਆਂ ਨੂੰ ਪ੍ਰਭੂ ਆਪਣੀ ਮਰਜ਼ੀ ਨਾਲ ਹੀ ਮਿਲ ਜਾਏ, ਆਸਾਨ ਹੋਵੇ ਮਿਲਣਾ, ਤਾਂ ਦੁਨੀਆਂ ਅੰਦਰ ਕੋਈ ਵੱਡੇ ਭਾਗਾਂ ਵਾਲਾ ਹੀ ਸਾਰੇ ਬਣ ਜਾਣ, ਕੋਈ ਅਭਾਗਾ ਤਾਂ ਰਹਿ ਹੀ ਨਾ ਜਾਏ। ਕਹਿਣ ਲੱਗੇ ਆਪਣੇ ਲਈ ਆ ਜੇ ਮਿਲੇ ਤਾਂ ਸਭ ਕੋ ਭਾਗਟ ਹੋਏ। ਅਗਲੀ ਲਾਈਨ ਵਿੱਚ ਜਵਾਬ ਦੇਣ ਲੱਗੇ, ਕਹਿਣ ਲੱਗੇ ਇਹ ਨਿਬੇੜਾ ਤਾਂ ਕਰਮਾਂ 'ਤੇ ਹੈ, ਕਰਮਾਂ ਉੱਪਰ ਨਿਬੜੇ ਜੇ ਲੋਚੇ ਸਭ ਕੋ। ਇਸ ਲਈ ਹੁਣ ਆ ਗਿਆ ਕੱਤਕ ਦਾ ਮਹੀਨਾ, ਉਹਦੇ ਵਿੱਚ ਦੂਜਾ ਅਡੰਬਰ ਦੱਸ ਰਹੇ ਨੇ। ਉਹ ਅਡੰਬਰ ਇਹ ਹੈ ਕਿ ਤੂੰ ਆਪਣੇ ਕਰਮਾਂ ਪ੍ਰਤੀ ਚੇਤਨ ਹੋਵੇਂ। ਲਓ ਆਹ ਕੱਤਕ ਦਾ ਮਹੀਨਾ, ਜੋ ਕੁਛ ਤੂੰ ਕਰ ਰਿਹਾ ਹੈ, ਜੋ ਕੁਛ ਕਰਨਾ ਚਾਹੁੰਦਾ ਹੈ, ਜੋ ਤੇਰੇ ਜੀਵਨ ਦੀ ਰੁਟੀਨ, ਆਖਿਰ ਜੀਵਨ ਹੈ ਤੇ ਕਰਮਾਂ ਦੀ ਧਰਤੀ। ਸੰਸਾਰ ਦਾ ਜੀਵਨ ਜਿਹੜਾ ਉਹ ਕਰਮ ਧਰਤੀ, ਜਿਹੜਾ ਵੀ ਇੱਥੇ ਆਇਆ ਉਹਨੇ ਕੁਛ ਨਾ ਕੁਛ ਕਰਨਾ। ਜਿੰਨੇ ਸਰੀਰ ਦੇ ਅੰਗ ਮਿਲੇ ਨੇ ਸਾਰੇ ਕਰਮਾਂ ਦਾ ਹੀ ਦ੍ਰਿਸ਼ ਨੇ। ਅੱਖਾਂ ਨੇ ਦੇਖਣਾ ਹੀ ਦੇਖਣਾ, ਕੰਨਾਂ ਨੇ ਸੁਣਨਾ ਹੀ ਸੁਣਨਾ, ਜ਼ਬਾਨ ਨੇ ਬੋਲਣਾ ਹੀ ਬੋਲਣਾ। ਜ਼ਬਾਨ ਵਾਲਾ ਕੰਮ ਕੰਨਾਂ ਨੇ ਨਹੀਂ ਕਰਨਾ, ਕੰਨਾਂ ਵਾਲਾ ਕੰਮ ਅੱਖਾਂ ਨੇ ਨਹੀਂ ਕਰਨਾ। ਉਹਨਾਂ ਦਾ ਆਪਣਾ ਇੱਕ ਇੱਕ ਕਰਮ ਜਿਹੜਾ ਨਿਸ਼ਚਿਤ ਹੈ, ਉਹ ਉਹਨਾਂ ਨੇ ਹਰ ਹਾਲਤ ਕਰਨਾ। ਪੈਰਾਂ ਨੇ ਚੱਲਣਾ ਹੀ ਚੱਲਣਾ, ਹੱਥਾਂ ਨੇ ਕੁਛ ਕਰਨਾ ਹੀ ਕਰਨਾ। ਇਹ ਸਾਰੀਆਂ ਚੀਜ਼ਾਂ ਇਸ ਗੱਲ ਦਾ ਪ੍ਰਤੀਕ ਨੇ ਕਿ ਮਨੁੱਖ ਕਰਮ ਬੰਧਨ ਵਿੱਚ ਆਇਆ, ਕਰਮ ਧਰਤੀ ਵਿੱਚ ਆਇਆ, ਕਿਉਂਕਿ ਇੱਥੇ ਹਰ ਅੰਗ ਜ਼ਿੰਦਗੀ ਦਾ, ਜੀਵਨ ਦਾ ਜਿਹੜਾ ਉਹ ਕੁਛ ਕਰ ਰਿਹਾ। ਹੁਣ ਗੁਰੂ ਨੇ ਖਿਆਲ ਦਿੱਤਾ ਜਦੋਂ ਇਹਨਾਂ ਸਾਰਿਆਂ ਅੰਗਾਂ ਨੇ ਕੁਛ ਕਰਨਾ ਹੀ ਹੈ, ਤੇ ਫਿਰ ਉਹ ਕਰਨਾ ਕੀ ਹੈ? ਇਸ ਗੱਲ ਲਈ ਤੈਨੂੰ ਚੇਤਨ ਹੋਣ ਦੀ ਲੋੜ ਹੈ। ਇਹਦਾ ਨਾਂ ਹੈ ਕੱਤਕ ਦੇ ਮਹੀਨੇ ਦਾ ਉਪਰਾਲਾ। ਹੁਣ ਕੰਨਾਂ ਨੇ ਤਾਂ ਸੁਣਨਾ ਹੀ ਹੈ, ਪਰ ਗੁਰੂ ਕਹਿੰਦਾ ਹੈ ਚੇਤਨ ਰਹੀ, ਚੇਤਨ ਰਹੀ। ਇਹਨਾਂ ਕੰਨਾਂ ਨੇ ਜੇ ਤੂੰ ਕੋਈ ਭੈੜਾ ਗੰਦਾ ਗੀਤ ਕਿਤੇ ਬੋਲ ਰਿਹਾ ਹੋਵੇ, ਉਹਨਾਂ ਨੂੰ ਵੀ ਸੁਣ ਲੈਣਾ ਹੀ, ਕੰਨਾਂ ਨੇ ਸੁਣ ਲੈਣਾ। ਜੇ ਕੋਈ ਗੁਰਬਾਣੀ ਗਾ ਰਿਹਾ ਹੋਵੇ ਤਦ ਵੀ ਸੁਣ ਲੈਣੀ। ਤੇ ਗੁਰੂ ਨੇ ਫੈਸਲਾ ਦੇ ਦਿੱਤਾ ਜਦੋਂ ਕਿਸੇ ਭੈੜੇ ਗੀਤ ਦਾ ਮਸਲਾ ਆਇਆ, ਗੁਰੂ ਨੇ ਆਖਿਆ ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ। ਲਓ ਇਹਦਾ ਨਾਂ ਹੈ ਕਰਮਾਂ ਤੋਂ ਚੇਤਨ ਰਹਿਣਾ। ਕੱਤਕ ਦੇ ਮਹੀਨੇ ਦਾ ਉਪਰਾਲਾ ਕੀ ਹੈ? ਅੱਸੂ ਦੇ ਮਹੀਨੇ ਦਾ ਉਪਰਾਲਾ ਸੀ ਕਿ ਤੂੰ ਪ੍ਰੇਮ ਪੈਦਾ ਕਰ, ਅੰਦਰ ਕੋਈ ਲਾਲਸਾ ਤੇ ਉੱਦਮ
ਪੈਦਾ ਕਰ ਪਹਿਲਾ ਉਪਰਾਲਾ ਕਿ ਸਰਦੀ ਰੁੱਤ ਕਿਵੇਂ ਆਵੇ, ਪਰਮਾਤਮਾ ਕਿਵੇਂ ਮਿਲੇ। ਅਤੇ ਅਗਲੇ ਪਾਸੇ ਕੱਤਕ ਦੇ ਮਹੀਨੇ ਦਾ ਇੱਕ ਉਪਰਾਲਾ ਦੱਸਦੇ ਨੇ, ਕਹਿੰਦੇ ਤੈਨੂੰ ਇਹ ਪਤਾ ਹੋਵੇ ਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਰੱਬ ਦੇ ਨੇੜੇ ਹੋਣ ਲਈ ਵੀ ਕਰਮ ਚਾਹੀਦੇ ਨੇ ਅਤੇ ਵਿਛੋੜਿਆ ਵੀ ਕਰਮ ਨੇ। ਇਸ ਲਈ ਸਭ ਤੋਂ ਪਹਿਲੇ ਸ਼ਬਦ ਵਿੱਚ ਵੀ ਇਹੋ ਗੱਲ ਆਈ ਸੀ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੈਨੂੰ ਰਾਮ। ਕਰਮਾਂ ਕਰਕੇ ਹੀ ਵਿਛੜਿਆ, ਕਰਮਾਂ ਕਰਕੇ ਹੀ ਮਿਲਣਾ। ਇਸ ਲਈ ਕੱਤਕ ਦਾ ਮਹੀਨਾ ਜਿਹੜਾ ਹੈ ਉਹ ਮਾਨੋ ਤੇਰੇ ਕਰਮਾਂ ਨੂੰ ਚੇਤੰਨ ਕਰਨਾ ਚਾਹੁੰਦਾ। ਕਹਿੰਦਾ ਕਰਮ ਕਰਨੇ ਹੀ ਕਰਨੇ ਨੇ, ਪਰ ਇੱਕ ਚੇਤਨਤਾ ਰੱਖੀ, ਇਹ ਸਰਵਨੋ ਮੇਰੇ ਉਹ ਸਾਚੇ ਸੁਣਨੇ ਨੂੰ ਬਿਠਾਏ। ਅਤੇ ਦੂਜੇ ਪਾਸੇ ਆਖ ਦਿੱਤਾ, ਮੇਰੇ ਮੋਹਣ ਸਰਵਨੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿਣ ਲੱਗੇ ਹੈ ਸਰਵਨੋ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ ਸਰੀਰ ਲਾਏ ਸੁਣੋ ਸਤਬਾਣੀ। ਹੁਣ ਕੰਨਾਂ ਨੇ ਤਾਂ ਕੰਮ ਸੁਣਨਾ ਹੈ, ਉਹਨਾਂ ਦਾ ਕਰਮ ਹੈ, ਪਰ ਉਹਨਾਂ ਨੂੰ ਕਰਮ ਪ੍ਰਤੀ ਚੇਤਾਵਨੀ ਦੇਣੀ ਹੈ। ਕਹਿਣ ਲੱਗੇ ਜੇ ਭਲਾ ਗਲਤ ਹੀ ਸਾਰੀ ਜ਼ਿੰਦਗੀ ਸੁਣਦੇ ਰਹੇ, ਝੂਠ ਹੀ ਸਾਰੀ ਜ਼ਿੰਦਗੀ ਸੁਣਦੇ ਰਹੇ, ਤਾਂ ਫਿਰ ਪਤਾ ਜੇ ਸਜ਼ਾ ਮਿਲੇਗੀ। ਕਰਨ ਨਾ ਸੁਣੀ ਨਾਦ, ਨਾਲ ਨਾਲ ਫੈਸਲਾ ਦੇ ਰਹੇ ਨੇ। ਕਰਨ ਨਾ ਸੁਣੀ ਨਾਦ, ਕਰਨ ਮੁੰਦ ਕਰ ਲਿਆ, ਹੋ ਸਕਦਾ ਅਗਲੀ ਵਾਰ ਕੰਨਾਂ ਵਿੱਚ ਸੁਣਨ ਦੀ ਰੱਬ ਸ਼ਕਤੀ ਨਾ ਦੇ, ਫਿਰ ਰੱਬ ਨੂੰ ਦੋਸ਼ ਦੇਗਾ, ਆਪਣੇ ਕਰਮਾਂ ਨੂੰ ਨਹੀਂ ਦੇਗਾ ਕਿ ਮੈਂ ਕੁਝ ਕੀਤਾ ਇਸੇ ਲਈ ਬੰਦ ਹੋਏ ਨੇ। ਕਤਕ ਕਰਮ ਕਮਾਵਣੇ ਦੋਸ਼ ਨਾ ਕਹੂੰ ਜੋਗ। ਫਿਰ ਤੇਰਾ ਸੁਭਾਅ ਜਦੋਂ ਕੋਈ ਪਰੇਸ਼ਾਨੀ ਆਉਂਦੀ ਹੈ ਕਿਸੇ ਨਾ ਕਿਸੇ ਨੂੰ ਦੋਸ਼ ਦਿੰਦਾ ਤੇ ਆਪਣੇ ਕਰਮਾਂ ਪ੍ਰਤੀ ਚੇਤੰਨ ਨਹੀਂ ਰਹਿੰਦਾ। ਸਰਵਨਾਂ ਨੂੰ ਵੀ ਚੇਤੰਨ ਕਰ ਰਹੇ ਨੇ, ਅੱਖਾਂ ਨੂੰ ਵੀ ਚੇਤੰਨ ਕਰ ਰਹੇ ਨੇ, ਨੇਤਰੋ ਮੇਰੇ ਹੋ ਹਰ ਤੁਮੇ ਜੋ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ ਨਦਰੀ ਹਰ ਨਿਹਾਲਿਆ। ਕਹਿਣ ਲੱਗੇ ਮਿੱਥਿਆ ਨੇਤਰ ਪੇਖਤ ਪਰਤਰਿਆ ਰੂਪਾਦ, ਮਿੱਥਿਆ ਰਸਨਾ ਭੋਜਨ ਅਣਸਵਾਦ, ਮਿੱਥਿਆ ਚਰਨ ਪਰ ਵਿਕਾਰ ਕਉ ਧਾਵੈ, ਮਿੱਥਿਆ ਮਨ ਪਰ ਲੋਭ ਲੁਭਾਵੈ, ਮਿੱਥਿਆ ਤਨ ਨਹੀਂ ਪਰ ਉਪਕਾਰਾ। ਮਿੱਥਿਆ ਵਾਸ ਲੇਤ ਬੇਕਾਰਾ, ਬਿਨ ਬੂਝੇ ਮਿੱਥਿਆ ਸਭ ਭੈ। ਹੁਣ ਗੱਲ ਇਹੋ ਹੀ ਹੈ ਕਿ ਜ਼ਿੰਦਗੀ ਦੇ ਅੰਦਰ, ਜੀਵਨ ਦੇ ਅੰਦਰ ਹਰ ਅੰਗ ਨੇ ਕੋਈ ਕਰਮ ਕਰਨਾ ਹੈ, ਕਿਉਂਕਿ ਵੱਖ ਵੱਖ ਅੰਗ ਮਿਲੇ ਹੀ ਵੱਖ ਵੱਖ ਕਰਮ ਲਈ ਨੇ। ਤੇ ਉਹਨਾਂ ਨੂੰ ਮੁਖਾਤਬ ਕਰਕੇ ਗੁਰੂ ਕਰਮ ਬੰਧਨ ਦੇ ਅੰਦਰ ਆਏ ਹੋਏ ਜੀਵ ਨੂੰ ਕਰਮ ਦੀ ਚੇਤਨਤਾ ਦੇ ਰਹੇ ਨੇ। ਕਹਿੰਦੇ ਦੂਜਾ ਉਪਰਾਲਾ ਇਹ, ਉਹ ਗੱਲ ਇਸ ਲਈ ਸਮਝਾਉਣਾ ਚਾਹੁੰਦਾ ਕਿ ਜਿੱਥੇ ਪ੍ਰੇਮ ਮਿਲਣ ਦਾ ਸਾਧਨ ਹੈ ਉੱਥੇ ਕਰਮ ਵੀ ਮਿਲਣ ਦਾ ਸਾਧਨ ਹੈ, ਕਰਮ ਵੀ ਮਿਲਣ ਦਾ ਸਾਧਨ। ਪਰ ਭਰਮਾਂ ਦੇ ਪਾਦੋਂ ਦੇ ਭਰਮ ਤੋਂ ਬਾਹਰ ਨਿਕਲ ਕੇ ਫਿਰ ਕਰਮ ਕਰ ਤੇ ਚੇਤੰਨ ਹੋ ਕੇ ਕਰਮ ਕਰ, ਤੈਨੂੰ ਪਤਾ ਹੋਵੇ ਕੀ ਕਰਨਾ ਕੀ ਨਹੀਂ ਕਰਨਾ। ਸਤਿਗੁਰੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਥਾਂ ਥਾਂ ਇਹੋ ਅਗਵਾਈ ਕੀਤੀ ਹੈ ਕੀ ਕਰਨਾ ਕੀ ਨਹੀਂ ਕਰਨਾ। ਕਹਿਣ ਲੱਗੇ ਤਿਆਗਣਾ ਤਿਆਗਣ ਨੀਕਾ, ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ, ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ, ਸੋ ਕਿਛ ਕਰ ਜਿਤ ਮੈਲ ਨਾ ਲਾਗੇ। ਕਿਉਂਕਿ ਤੈਨੂੰ ਪਤਾ ਹੋਵੇ ਜਿੱਥੇ ਸਰਦ ਰੁੱਤ ਰੂਪੀ ਪ੍ਰਭੂ ਨੂੰ ਘਰ ਲਿਆਉਣ ਲਈ ਪ੍ਰੇਮ ਉਮਾ ਦੀ ਲੋੜ ਹੈ, ਉੱਥੇ ਕਰਮਾਂ ਦੇ ਸੁਧਾਰ ਦੀ ਵੀ ਲੋੜ ਹੈ। ਕਰਮਾਂ ਨੇ ਵੀ ਨੇੜੇ ਲਿਆਉਣਾ ਹੈ। ਤੇ ਜਦੋਂ ਕਿਸੇ ਬਿਪਤਾ ਵਿੱਚ ਫਸ ਜਾਂਦਾ, ਜਦੋਂ ਕੋਈ ਤਕਲੀਫ ਆਉਂਦੀ ਹੈ, ਕਰਮ ਦੇ ਕਰਕੇ ਹੀ ਤੂੰ ਦੁੱਖ ਪੈਦਾ ਕਰਨਾ, ਕਰਮ ਕਰਕੇ ਹੀ ਸੁੱਖ ਪੈਦਾ ਕਰਨੇ ਨੇ। ਅਸੀਂ ਜਿਹੜੇ ਪਿਛਲੇ ਦਿਨਾਂ ਵਿੱਚ ਇੱਕ
ਅਰਜ਼ ਕੀਤੀ ਸੀ ਜਿਹੜੇ ਅਸੀਂ ਕਹਿੰਦੇ ਨਾ ਮੱਥੇ ਦੇ ਲੇਖ ਨਾਲ ਹੀ ਦੁੱਖ ਸੁੱਖ ਆਉਂਦਾ ਮੈਂ ਅਰਜ਼ ਕੀਤੀ ਸੀ ਇਹ ਠੀਕ ਹੈ ਕਿ ਰੱਬ ਲਿਖਦਾ ਉਹਦੇ ਲੇਖ ਨਾਲ ਹੀ ਦੁੱਖ ਸੁੱਖ ਆਉਂਦਾ ਪਰ ਇੱਕ ਖਿਆਲ ਕਰੀ ਉਹ ਲਿਖਦਾ ਤੇਰੇ ਕਰਮਾਂ ਦੀ ਫਾਈਲ ਨੂੰ ਦੇਖ ਕੇ ਫਿਰ ਦੁਬਾਰਾ ਦੁਹਰਾ ਦਿਆ ਜੋ ਕੁਝ ਉਹ ਲਿਖਦਾ ਹੈ ਨਾ ਉਹ ਤੇਰੇ ਕਰਮਾਂ ਦੀ ਫਾਈਲ ਦੇਖ ਕੇ ਲਿਖਦਾ ਆ ਹੁਣੇ ਸ੍ਰੀ ਆਸਾ ਜੀ ਦੀ ਵਾਰ ਦੀ ਪੌੜੀ ਸੁਣ ਰਹੇ ਸੋ ਪੌੜੀ ਨਾਨਕ ਜੀ ਉਪਾਏ ਲਿਖਣਾ ਵੇ ਲਿਖਣਾ ਵੇ ਧਰਮ ਬਹਾਲਿਆ ਉੱਥੇ ਸੱਚੇ ਹੀ ਸੱਚ ਨਿਬੜੇ ਚੁਣ ਪੱਖ ਕੱਢੇ ਜੱਜ ਮਾਲਿਆ ਥਾਂ ਨਾ ਪਾਇਨ ਕੂੜਿਆਰ ਮੂੰਹ ਕਾਲੇ ਦੋਜ਼ਖ ਚਾਲਿਆ ਤੇਰੇ ਨਾਏ ਰੱਤੇ ਸੇ ਜਿਨ ਗਏ ਬਰਾਬਰ ਤੇ ਉਹ ਆਪਣੇ ਕਰਮ ਨਾਲ ਮੂੰਹ ਕਾਲੇ ਦੋਜ਼ਖ ਚਾਲਿਆ ਤੇ ਤੇਰੇ ਨਾਏ ਨਾਲ ਨਾਮ ਨਾਲ ਰੱਤੇ ਹੋਏ ਆਪਣੇ ਕਰਮ ਨਾਲ ਜਿਣ ਗਏ ਉਹ ਜਿਣ ਰਹੇ ਨੇ ਉਹ ਜਿੱਤ ਰਹੇ ਨੇ ਜੀਵਨ ਦੀ ਬਾਜ਼ੀ ਉਹ ਹਾਰ ਗਏ ਸੀ ਠੱਗਣ ਵਾਲਿਆ ਇਹਦਾ ਮਤਲਬ ਮੱਥੇ ਦੇ ਲੇਖਾਂ ਤੇ ਜੋ ਕੁਛ ਲਿਖਿਆ ਗਿਆ ਹੈ ਨਾ ਜਿਹਨੂੰ ਤੂੰ ਆਖਣਾ ਕਿ ਉਹਦੇ ਲਿਖੇ ਹੋਏ ਲੇਖਾਂ ਨਾਲ ਹੀ ਦੁੱਖ ਸੁੱਖ ਆਉਂਦੇ ਨੇ ਇੰਨਾ ਅਪੋਹਲ ਨਾ ਬਣ ਤੈਨੂੰ ਪਤਾ ਹੋਵੇ ਤੇਰੇ ਕਰਮਾਂ ਤੋਂ ਹੀ ਤੇਰੇ ਮੱਥੇ ਦੇ ਕਰਮ ਲੇਖ ਬਣਦੇ ਨੇ ਇਸ ਲਈ ਚੇਤੰਨ ਹੋ ਆਪਣੇ ਕਰਮਾਂ ਲਈ ਕਿਤੇ ਨੈਣ ਮੁੰਦ ਕੇ ਕਿਤੇ ਅਗਿਆਨਤਾ ਦੇ ਅੰਧੇਰੇ ਵਿੱਚ ਹੀ ਆਪਣੇ ਜੀਵਨ ਦੇ ਕਰਮ ਨਾ ਕਰੀ ਜਾ ਜਦੋਂ ਕੋਈ ਦੁੱਖ ਆਉਂਦਾ ਫਿਰ ਤੂੰ ਦੋਸ਼ ਦਿੰਦਾ ਗੁਰੂ ਨੇ ਆਖਿਆ ਇਹ ਵੀ ਇੱਕ ਕਾਰਨਰ ਐਸਾ ਜਿਹੜਾ ਸਮਝਣ ਵਾਲਾ ਹੈ ਮਨੁੱਖ ਨੂੰ ਸੁਭਾਅ ਬਣ ਗਿਆ ਜਦੋਂ ਕਿਸੇ ਔਕੜ ਵਿੱਚ ਫਸਦਾ ਉਦੋਂ ਦੋਸ਼ ਦਿੰਦਾ ਹੈ ਹੋਰ ਦੁਨੀਆਂ ਨੂੰ ਜੇ ਦੁਨੀਆਂ ਦੇ ਦੋਸ਼ਾਂ ਤੋਂ ਅੱਗੇ ਨਿਕਲਦਾ ਤੇ ਰੱਬ ਨੂੰ ਦੇ ਦਿੰਦਾ ਮੈਂ ਐਸੇ ਲੋਕ ਵੀ ਦੇਖੇ ਨੇ ਜਿਹੜੇ ਰੱਬ ਨੂੰ ਇੰਨਾ ਵੱਡਾ ਦੋਸ਼ੀ ਠਹਿਰਾਉਂਦੇ ਨੇ ਆਖਦੇ ਨੇ ਪਤਾ ਨਹੀਂ ਅਸੀਂ ਰੱਬ ਦਾ ਕੀ ਵਿਗਾੜਿਆ ਸੀ ਇਹਦਾ ਮਤਲਬ ਤੂੰ ਕੁਛ ਨਹੀਂ ਵਿਗਾੜਿਆ ਜਿਹੜਾ ਤੇਰਾ ਵਿਗੜਿਆ ਉਹ ਮੇਰੇ ਰੱਬ ਨੇ ਵਿਗਾੜਿਆ ਉਹ ਵਿਗਾੜਨ ਵਾਲਾ ਤੂੰ ਵਿਗਾੜਨ ਵਾਲਾ ਨਹੀਂ ਹਾਲਾਂਕਿ ਇਸ ਦੇ ਉਲਟ ਭਗਤ ਦੀ ਜ਼ਿੰਦਗੀ ਜਿਹਦੇ ਪ੍ਰਭੂ ਨਾਲ ਸੰਬੰਧ ਨੇ ਉਸਦੀ ਜ਼ਿੰਦਗੀ ਉਹਦੀ ਸੋਚ ਇਹਦੇ ਬਿਲਕੁਲ ਵੱਖਰੀ ਹੈ ਉਹ ਕਹਿੰਦਾ ਰੱਖ ਲਿਓ ਹਮ ਤੇ ਬਿਗੜੀ ਰੱਖ ਲਿਓ ਹਮ ਤੇ ਬਿਗੜੀ ਸ਼ੀਲ ਧਰਮ ਜਪ ਭਗਤ ਨਾ ਕੀਨੀ ਸ਼ੀਲ ਧਰਮ ਜਪ ਭਗਤ ਨਾ ਕੀਨੀ ਹੋ ਅਭਿਮਾਨ ਟੇਡ ਪਗੜੀ ਉਹਦਾ ਲਫ਼ਜ਼ ਜਿਹੜਾ ਇਹਦੇ ਕਈ ਰੂਪ ਨੇ ਜੇ ਮਨੁੱਖ ਆਪਣੇ ਜੀਵਨ ਅੰਦਰ ਆਪਣੇ ਆਪ ਦੀ ਪਰਖ ਪੜਚੋਲ ਹੀ ਨਾ ਕਰੇ ਤੇ ਆਖੇ ਜੋ ਕੁਛ ਮੈਂ ਕਰ ਰਿਹਾ ਬਿਲਕੁਲ ਠੀਕ ਹੈ ਇਹ ਵੀ ਹੋਵੇ ਕਈ ਵਾਰ ਗੁਰਮਤਿ ਦੀ ਦੁਨੀਆ ਵਿੱਚ ਵੀ ਐਸੇ ਵੀਰ ਮਿਲਦੇ ਨੇ ਜਿਹੜੇ ਆਖਦੇ ਨੇ ਸਾਰੇ ਗਲਤ ਨੇ ਜੋ ਫੈਸਲਾ ਗੁਰਮਤਿ ਪ੍ਰਤੀ ਮੇਰਾ ਹੈ ਨਾ ਬਸ ਇਹੋ ਹੀ ਸਭ ਤੋਂ ਸ੍ਰੇਸ਼ਟ ਹੈ ਆ ਜਿਹੜਾ ਮੇਰਾ ਫੈਸਲੇ ਦਾ ਮਸਲਾ ਹੈ ਨਾ ਇੱਥੇ ਹੀ ਹੋਮੇ ਖੜੀ ਹੋ ਗਈ ਉਹਨੇ ਆਖਿਆ ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ ਜਬ ਇਹ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋੜ ਮੈਂ ਫਿਰਤਾ ਤੇ ਉਸ ਮੈਂ ਨੂੰ ਉਸ ਹਉ ਨੂੰ ਜਿਹਨੇ ਮੇਰੇ ਤੇ ਮੇਰੇ ਸਰਦੀ ਦੀ ਰੁੱਤ ਵਰਗੇ ਪਰਮਾਤਮਾ ਵਿੱਚ ਦੂਰੀ ਪੈਦਾ ਕਰ ਦਿੱਤੀ ਸੀ ਉਹ ਤਾਂ ਦਰਮਿਆਨ ਵਿੱਚੋਂ ਹਟਾਉਣੀ ਸੀ ਹਉ ਹਉ ਮੈਂ ਵਿੱਚੋਂ ਖੋਵੇ ਹਾਂ ਹਾਂ ਮੈਂ ਵਿੱਚੋਂ ਖੋਵੇ ਦੂਜਾ ਮੇਟੇ ਇੱਕ ਹੋਵੇ
ਉਸ ਸਰਦੀ ਦੀ ਰੁੱਤ ਵਰਗੇ ਪਰਮਾਤਮਾ ਨੂੰ ਆਪਣੇ ਨੇੜੇ ਲਿਆਉਣਾ, ਜੇ ਘਰ ਹਿਰਦੇ ਦੇ ਵਿਹੜੇ ਵਿੱਚ ਲਿਆਉਣਾ ਤਾਂ ਬਹੁਤ ਜ਼ਰੂਰੀ ਹੈ ਕਿ ਤੇਰੇ ਦਰਮਿਆਨ ਤੇਰੇ ਦਿਮਾਗ ਵਿੱਚੋਂ ਇਹ ਗੱਲ ਵੀ ਨਿਕਲ ਜਾਣੀ ਚਾਹੀਦੀ ਹੈ ਕਿ ਜੋ ਕੁਝ ਕੋਈ ਦੁੱਖ ਆਇਆ ਉਹ ਮੇਰੇ ਰੱਬ ਨੇ ਦਿੱਤਾ, ਰੱਬ ਕਦੀ ਕਿਸੇ ਨੂੰ ਦੁੱਖ ਨਹੀਂ ਦਿੱਤਾ। ਬਲਕਿ ਕਹਿਣ ਲੱਗੇ ਜੇ ਤੇਰੇ ਮਨ ਅੰਦਰ ਉਹਦੇ ਨਾਲ ਪਿਆਰ ਦਾ ਕੋਈ ਰਿਸ਼ਤਾ ਹੈ ਤੇ ਕਦੀ ਪਿਆਰੇ ਨੂੰ ਇਹ ਦੋਸ਼ ਨਹੀਂ ਲਾਈਦਾ ਤੂੰ ਮੈਨੂੰ ਦੁਖੀ ਕੀਤਾ, ਜਿਹੜਾ ਤੈਨੂੰ ਦੁਖੀ ਕਰਦਾ ਤੇਰਾ ਪਿਆਰਾ ਕਦਾ ਹੋਇਆ, ਜਿਹਦੇ ਤੇ ਤੈਨੂੰ ਇਹ ਸ਼ੱਕ ਹੈ ਕਿ ਉਹ ਮੇਰੇ ਲਈ ਦੁੱਖ ਪੈਦਾ ਕਰ ਸਕਦਾ, ਉੱਥੇ ਦੁਸ਼ਮਣ ਹੈ, ਉਹ ਮਿੱਤਰ ਕਿਵੇਂ ਹੋ ਸਕਦਾ? ਦੁਸ਼ਮਣ ਤੇ ਇਹ ਸ਼ੱਕ ਹੁੰਦਾ, ਉਹਦੇ ਕੋਲ ਇਹ ਖਤਰਾ ਹੁੰਦਾ ਕਿ ਮੇਰੇ ਲਈ ਕੋਈ ਪਰੇਸ਼ਾਨੀ ਨਾ ਖੜੀ ਕਰੇ। ਤੇ ਜੇ ਤੂੰ ਮਨ ਅੰਦਰ ਇਹ ਸੋਚ ਰਿਹਾ ਕਿ ਮੇਰੇ ਲਈ ਦੁੱਖ ਇਹ ਉਹਦੀ ਮਰਜ਼ੀ ਨਾਲ ਆਇਆ, ਮੈਂ ਇੱਕ ਵਾਰ ਅਰਜ਼ ਕੀਤੀ ਸੀ ਜਦੋਂ ਮਨੁੱਖ ਅਤ ਦੁਖੀ ਹੋਵੇ ਨਾ ਤੇ ਕੋਈ ਵਸ ਨਾ ਚੱਲੇ ਉਦੋਂ ਸਾਰਾ ਦੋਸ਼ ਰੱਬ ਤੇ ਮੜ ਦਿੰਦਾ ਤੇ ਆਖੋ ਚਲੋ ਆਖਦਾ ਹੀ ਚਲੋ ਉਹਦੇ ਭਾਣੇ ਵਿੱਚ ਹੈ। ਮੈਂ ਅਰਜ਼ ਕੀਤੀ ਸੀ ਇਹ ਲਫ਼ਜ਼ ਕਹਿਣਾ ਉਹਦੇ ਭਾਣੇ ਵਿੱਚ ਹੈ ਇਹ ਉਹਨੂੰ ਦੋਸ਼ੀ ਠਹਿਰਾਉਣਾ। ਭਾਣੇ ਦਾ ਅਰਥ ਹੁੰਦਾ ਚੰਗਾ ਲੱਗਣਾ, ਇਹਦਾ ਮਤਲਬ ਰੱਬ ਦੇ ਭਾਣੇ ਵਿੱਚ ਰੱਬ ਨੂੰ ਇਹੋ ਚੰਗਾ ਲੱਗਦਾ ਮੈਨੂੰ ਦੁਖੀ ਕਰਨਾ ਹੈ। ਇਸ ਗੱਲ ਦਾ ਜਵਾਬ ਮੈਂ ਅਰਜ਼ ਕੀਤੀ ਸੀ ਸ੍ਰੀ ਗੁਰੂ ਸਾਹਿਬ ਦੀ ਬਾਣੀ ਨੂੰ ਦਿੱਤਾ, ਕਹਿੰਦੇ ਨੇ ਭਲਿਆ ਇਹ ਖਿਆਲ ਕਰੀ ਸੋ ਸਿੱਖ ਸਖਾ ਬੰਧਪ ਹੈ ਭਾਈ ਜੋ ਗੁਰ ਕੇ ਭਾਣੇ ਵਿੱਚ ਆਵੇ ਆਪਣੇ ਭਾਣੇ ਜੋ ਚੱਲੇ ਪਾਈ ਵਿਛੜ ਚੁੱਕ। ਆ ਜਿੰਨੀਆਂ ਚੋਟਾਂ ਖਾਣਾ ਜਿੰਨੇ ਦੁੱਖ ਪੈਦਾ ਹੁੰਦੇ ਨੇ ਸਾਰੇ ਤੇਰੇ ਆਪਣੇ ਭਾਣੇ ਕਰਕੇ, ਤੂੰ ਉਹ ਕੁਝ ਕਰ ਰਿਹਾ ਜੋ ਤੈਨੂੰ ਚੰਗਾ ਲੱਗਦਾ ਜੋ ਤੈਨੂੰ ਪਾਉਂਦਾ। ਤੇ ਗੁਰੂ ਕਹਿੰਦੇ ਨੇ ਇਸ ਗੱਲ ਤੋਂ ਤੈਨੂੰ ਮੈਂ ਚੇਤੰਨ ਕਰਨਾ ਚਾਹੁੰਦਾ, ਤੈਨੂੰ ਪਤਾ ਹੋਵੇ ਅਗਲਾ ਮੇਰੇ ਰੱਬ ਨਾਲ ਰਿਸ਼ਤਾ ਪਾਉਣ ਦਾ ਜਿਹੜਾ ਉਪਰਾਲਾ ਹੈ ਉਹ ਇਹ ਹੈ ਕਿ ਤੈਨੂੰ ਖਿਆਲ ਹੋਵੇ ਕਦ ਤੱਕ ਕਰਮ ਕਮਾਉਣੇ ਦੋਸ਼ ਨਾ ਕਾਹੂ ਜੋ ਕਰਮਾਂ ਪ੍ਰਤੀ ਚੇਤਨ ਹੋ, ਜਿਉਂ ਜੇ ਕਰਮ ਕਰੇਗਾ ਉਹੋ ਜਿਹੀ ਨੇੜਤਾ ਜਾਂ ਦੂਰੀ ਪੈਦਾ ਹੋਵੇਗੀ, ਉਹੋ ਜਿਹਾ ਰੋਜ਼ਾਨਾ ਭੁਗਤਣਾ ਪਏ, ਫਿਰ ਕਿਸੇ ਨੂੰ ਦੋਸ਼ੀ ਨਾ ਠਹਿਰਾਈ। ਤੈਨੂੰ ਇਹ ਪਤਾ ਹੋਵੇ ਕਿ ਜੇ ਤੂੰ ਆਪਣੇ ਕਰਮਾਂ ਵਿੱਚ ਪ੍ਰਭੂ ਦਾ ਮਿਲਾਪ ਚਾਹੁੰਦਾ ਤਾਂ ਉਹਨੂੰ ਭੁੱਲੀ ਨਾ, ਜਿਸ ਦਿਨ ਉਹਨੂੰ ਭੁੱਲ ਗਏ ਉਦੋਂ ਰੋਗ ਆ ਜਾਣਗੇ, ਫਿਰ ਜਦੋਂ ਰੋਗ ਆ ਗਏ ਫਿਰ ਆਖੇਗਾ ਚਲੋ ਉਹਦੀ ਮਰਜ਼ੀ। ਪਰਮੇਸ਼ਰ ਤੇ ਭੁੱਲਿਆ ਪਰਮੇਸ਼ਰ ਤੇ ਭੁੱਲਿਆ ਬਿਆਪਨ ਸਭੇ ਰੋਗ ਹਰ ਬਿਸਰੇ ਹਰ ਬਿਸਰੇ ਦੁੱਖ ਰੋਗ ਕਨੇਰੇ ਹਰ ਬਿਸਰੇ ਦੁੱਖ ਰੋਗ ਕਨੇਰੇ ਪ੍ਰਭ ਸੇਵਾ ਜਮ ਲੱਗੇ ਨਾ ਨੇਰੇ। ਜਿੰਨੇ ਰੋਗ ਨੇ ਤਨ ਦੇ ਮਨ ਦੇ ਇਹ ਸਾਰੇ ਪ੍ਰਭੂ ਨੂੰ ਵਿਸਾਰ ਕੇ ਲੱਗਦੇ ਨੇ। ਇੱਕ ਅਰਜ਼ ਕਰਾਂ ਫਿਰ ਦੁਬਾਰਾ ਦੁਹਰਾਉਂਦੇ ਹਾਂ, ਤਨ ਦੇ ਰੋਗ ਵੀ ਵਿਸਾਰ ਕੇ ਲੱਗਦੇ ਨੇ ਕਿਉਂਕਿ ਰੱਬ ਕੀ ਹੈ ਗੁਣਵਾਚਕ। ਜਦੋਂ ਆਚਰਨ ਵਿੱਚੋਂ ਗੁਣ ਚਲੇ ਜਾਂਦੇ ਨੇ ਕੁਕਰਮ ਆ ਜਾਂਦੇ ਨੇ ਤਨ ਲਈ ਵੀ ਰੋਗੀ ਬਣ ਜਾਂਦੇ ਨੇ। ਗੁਰੂ ਨੇ ਆਖ ਦਿੱਤਾ ਨਾ ਕਾਮ ਕ੍ਰੋਧ ਕਾਇਆ ਕੋ ਗੱਲ, ਕਾਮ ਕ੍ਰੋਧ ਕੀ ਹੈ ਇੱਕ ਅਵਗੁਣ। ਜਦੋਂ ਗੁਣ ਅੰਦਰੋਂ ਚਲੇ ਜਾਣਗੇ ਪਰਮਾਤਮਾ ਨਾਲ ਗੁਣਾਂ ਨਾਲ ਸੰਬੰਧ ਟੁੱਟੇਗਾ ਉਹਦੇ ਬਦਲੇ ਵਿੱਚ ਅਵਗੁਣ ਆਉਣਗੇ। ਉਹ ਅਵਗੁਣ ਜਿਹੜੇ ਨੇ ਕੇਵਲ ਮਨ ਨੂੰ ਰੋਗੀ ਨਹੀਂ ਬਣਾਉਂਦੇ ਤਨ ਨੂੰ ਵੀ ਰੋਗੀ ਬਣਾ ਦਿੰਦੇ। ਕਾਮ ਕ੍ਰੋਧ ਕਾਇਆ ਕੋ ਗੱਲ ਏ ਜਿਉ ਕੰਚਨ ਸੁਹਾਗਾ ਡਹਲੇ। ਤੇ ਗੁਰੂ ਕਹਿੰਦੇ ਜਦੋਂ ਵੀ ਤਨ ਕਰਕੇ ਮਨ ਕਰਕੇ ਰੋਗੀ ਹੋਵੇ ਉਦੋਂ ਰੱਬ ਨੂੰ ਦੋਸ਼ੀ ਨਾ ਠਹਿਰਾਈ, ਜ਼ਰਾ ਆਪਣੇ ਕਰਮਾਂ ਪ੍ਰਤੀ ਚੇਤੰਨ ਹੋਈ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਜੇ ਤੂੰ ਇੱਕ ਵਾਰ ਰੱਬ ਨਾਲੋਂ ਟੁੱਟ ਗਏ ਹੋ ਬੇਮੁੱਖ ਹੋ ਗਏ ਹੋ ਜਨਮਾਂ ਦਾ ਵਿਛੋੜਾ ਪੈ ਜਾਏਗਾ। ਇਹ ਗੱਲ ਬਾਬਾ ਕਬੀਰ ਜੀ ਨੇ ਵੀ ਆਖੀ, ਆਖਣ ਲੱਗੇ ਚਕਈ ਜੋ
निस्बिछरे आए मिले प्रभात। चकवी तो रात नू विछड़दी है, कम से कम कुछ समय बाद जरा क पौ फुटदी है, दिन चढ़दा है आके मुड़ चकवे नाल मिल बैंदी है। एक रात दा विछोड़ा है ना, चकई ज्यो निस्बिछरे आए मिले प्रभात। पर कहन लगे जो नर बिछरे आराम सियो, ना दिन मिले ना रात। बेमक होए राम ते लगन जन्म विजोग, फिर जन्म तक पता नहीं किन्नियां कालना कालनिया पैन, मुड़ तेनू मेरे मालिक दी प्रभु दी गोद नसीब होवे। इसलिए कर्मा तू चेतन रही। अगला उपराला बेमुख होए राम ते लगन जन्म विजो, खिन में कौड़े होए गए जिन्ना मायकी दुनियादारी दे भोगां सुखां ने तेनू रब भुलाया है ना। आप तो कई बार पढ़ने, आज फिर पढ़ना चाहना। दुख दारू सुख रोग भया, कहन लगे रोग किवें भया, क्यों? क्योंकि जां सुख ताम ना होई। जदों तू सुखां दे ग्रिप विच उन्हां दे घेरे विच आउणा है, तैनू उदों रब चेते नहीं रहिंदा, उत्थे रब नहीं रहिंदा। कहन लगे तैनू विछोड़दे ने, पर एक ख्याल करी ਉਹ ਸੁੱਖ ਜਿਹੜੇ ਭੋਗ ਬਣ ਕੇ ਤੇਰੇ ਜੀਵਨ ਵਿੱਚ ਆਏ ਨੇ, ਉਹ ਤਾਂ ਇੱਕ ਪਲ ਵਿੱਚ ਕੌੜੇ ਹੋ ਜਾਣੇ ਨੇ ਜਿਸ ਦਿਨ ਜਮਾਂ ਨੇ ਹੱਥ ਪਾ ਲਿਆ। ਤੇ ਉਸ ਤੋਂ ਬਾਅਦ ਜੇ ਚਾਹੇ ਉਹ ਸੁੱਖ ਤੇ ਉਹ ਬਾਕੀ ਦੇ ਮਿੱਤਰ ਦੋਸਤ ਸਾਥੀ ਜਿਨ੍ਹਾਂ ਲਈ ਸੁੱਖ ਪੈਦਾ ਕਰ ਰਹੇ ਹੈ, ਉਹ ਤੇਰਾ ਕੋਈ ਸਾਥ ਨਿਭਾ ਸਕਣਗੇ, ਤੇਰੀ ਕੋਈ ਮਦਦ ਕਰ ਸਕਣਗੇ, ਐਸੀ ਗੱਲ ਅਣਹੋਣੀ ਹੈ। ਉੱਥੇ ਕਿਸੇ ਦਾ ਕੁਛ ਨਹੀਂ ਚੱਲਦਾ। खिन में कौड़े हो गए जितने माया भोग, विच न कोई कर सके किस थेरो वेरो, की का कछु ना हो वही लिखियो धुर संजोग। कह लगे फिर वो गल दोबारा दोहरा दिया, किसे दा कीता किसे दा ਤੇਰੀ ਤੇਰੇ ਲਈ ਕੀਤੀ ਹੋਈ ਮਦਦ ਵੀ ਮਦਦ ਨਹੀਂ ਬਣਨੀ। ਬਲਕਿ ਇੱਥੇ ਇੱਕ ਗੱਲ ਫਿਰ ਦੁਹਰਾ ਦਿਆਂ, ਅਸੀਂ ਕਿਸੇ ਦੇ ਜਾਣ ਤੋਂ ਬਾਅਦ ਜਿਹੜਾ ਸੋਚਦੇ ਹਾਂ ਨਾ, ਆਹ ਦਾਨ ਕੀਤਾ ਹੋਇਆ ਆਹ ਪੁੰਨ ਕੀਤਾ ਹੋਇਆ ਉਹਦੇ ਤੱਕ ਪਹੁੰਚ ਜਾਏਗਾ, ਅਸੀਂ ਉਹਦੀ ਮਦਦ ਕਰ ਰਹੇ ਹਾਂ ਕਿਉਂਕਿ ਉਹਦੇ ਲਈ ਬਿਸਤਰਾ ਪ੍ਰਦਾਨ ਕਰਨੇ ਆ, ਮਤ ਉਹਦੇ ਕੋਲ ਸੌਣ ਲਈ ਉੱਥੇ ਬਿਸਤਰਾ ਨਾ ਹੋਵੇ, ਆ ਕੱਪੜੇ ਪ੍ਰਦਾਨ ਕਰਨੇ ਆ, ਮਤ ਉਹਦੇ ਪਹਿਲੇ ਕੱਪੜੇ ਫਟ ਜਾਣ ਤੇ ਉਹਦੇ ਕੋਲ ਹੋਰ ਜੋੜਾ ਕੋਈ ਨਾ। ਅਸੀਂ ਸਾਰੀਆਂ ਚੀਜ਼ਾਂ ਇੱਕ ਬ੍ਰਹਮਣਿਜ਼ਮ ਵਾਂਗੂ ਆਪਣੇ ਜੀਵਨ ਵਿੱਚ ਉਸੇ ਤਰ੍ਹਾਂ ਲਈ ਆਉਂਦੇ ਹਾਂ, ਮੰਜੇ ਦੀ ਕਿਉਂਕਿ ਸਰੀਰ ਕਰਕੇ ਜੀਵਨ ਵਿੱਚ ਲੋੜ ਸੀ, ਮਤ ਦਰਗਾਹ ਵਿੱਚ ਉਹਦੇ ਕੋਲ ਮੰਜਾ ਨਾ ਹੋਵੇ, ਉਹਨੂੰ ਜ਼ਮੀਨ 'ਤੇ ਹੀ ਨਾ ਸੌਣਾ ਪੈ ਜਾਏ। ਇੱਕ ਮੰਜਾ ਵੀ ਦਾਨ ਕਰੋ, ਇੱਕ ਜੋੜਾ ਵੀ ਦਾਨ ਕਰੋ, ਕੱਪੜੇ ਵੀ ਦਾਨ ਕਰੋ, ਬਿਸਤਰਾ ਵੀ ਦਾਨ ਕਰੋ, ਜਿਵੇਂ ਸਭ ਕੁਝ ਅਸੀਂ ਉੱਥੇ ਪਹੁੰਚਾ ਰਹੇ ਹੁੰਦੇ ਹਾਂ ਉਹਦੇ ਵਾਸਤੇ। ਇਸੇ ਦਾ ਨਾਂ ਹੀ ਪਾਦੂ ਹੈ, ਧਰਮ ਕਰ ਰਹੇ ਹਾਂ ਭਰਮ ਵਿੱਚ, ਇਸੇ ਦਾ ਨਾਂ ਜੀਵਨ ਦਾ ਪਾਦੂ ਹੈ। ਗੁਰੂ ਕਹਿਣ ਲੱਗੇ ਉਹ ਭਲਿਆ ਕੀਤਾ ਕਿਛੂ ਨਾ ਹੋਵੇ। ਹਾਂ, ਜਿਹੜੇ ਤੂੰ ਆਪਣੇ ਕਰਮਾਂ ਤੋਂ ਲੇਖ ਬਣਾ ਲਏ ਨੇ ਸੰਜੋਗਾਂ ਦੇ ਮਿਲਾਪ ਦੇ, ਫਾਇਦਾ ਉਹਨਾਂ ਦਾ ਹੀ ਹੋਣਾ। ਲਿਖਿਆ ਧੁਰ ਸੰਜੋਗ, ਕਹਿਣ ਲੱਗੇ ਜੀ ਉਸ ਕਰਮਾਂ ਤੋਂ ਪੈਦਾ ਹੋਏ ਸੰਯੋਗ ਦੀ ਨਿਸ਼ਾਨੀ ਕੀ ਹੋਵੇਗੀ ਕਿ ਉਹ ਸੰਯੋਗ ਰੂਪੀ ਕਰਮ ਲਿਖੇ ਕਿਵੇਂ ਗਏ, ਇਹਦਾ ਭੇਤ ਕਿਵੇਂ ਪਾਵਾਂ? ਅਗਲੀ ਲਾਈਨ ਵਿੱਚ ਜਵਾਬ ਦੇਣ ਲੱਗੇ, ਕਹਿਣ ਲੱਗੇ ਜੇ ਤੇਰੇ ਮੱਥੇ ਦੇ ਤੇਰੇ ਕਰਮਾਂ ਤੋਂ ਪੈਦਾ ਹੋਏ ਹੋਏ ਤੇਰੀਆਂ ਚੰਗਿਆਈਆਂ ਅਤੇ ਨੇਕੀਆਂ ਕਰਕੇ ਵਾਚੇ ਹੋਏ ਕਰਮਾਂ ਤੋਂ ਤੈਨੂੰ ਪ੍ਰਭੂ ਦੇ ਮਿਲਾਪ ਦਾ ਸੰਯੋਗ ਲਿਖਿਆ ਹੋਵੇ ਨਾ, ਤੇ ਫਿਰ ਇਹ ਗੱਲ ਸਮਝ ਲਈ। ਵੱਡ ਭਾਗੀ ਮੇਰਾ ਪ੍ਰਭ ਮਿਲੇ, ਵੱਡ ਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ
ਸਭ ਪਿਓ ਫਿਰ ਹਮੇਸ਼ਾ ਦੇ ਵਿਯੋਗ ਵਿਛੋੜੇ ਦੂਰ ਹੋ ਜਾਣਗੇ। ਜਿਹੜੇ ਜਨਮਾਂ ਜਨਮਾਤਰਾਂ ਤੱਕ ਲੋਕ ਵਿਛੜੇ ਹੋਏ ਅਤੇ ਵਿਛੜੇ ਹੀ ਰਹਿੰਦੇ ਨੇ, ਜਿਨ੍ਹਾਂ ਨੂੰ ਮੁੜ ਪ੍ਰਾਪਤੀ ਚੱਕੀ, ਜੇ ਉਹਨੇ ਇਸ ਵਿਛੜੇ ਦੀ ਗੱਲ ਕਹਿਣ ਵਾਂਗੂ ਕਿ ਜੋ ਨਰ ਵਿਛੜੇ ਰਾਮ ਸਿਉਂ, ਨਾ ਦਿਨ ਮਿਲੇ ਨਾ ਰਾਤ। ਪਤਾ ਨਹੀਂ ਕਿੰਨੀਆਂ ਕੁ ਜੀਵਨ ਦੀਆਂ ਮੰਜ਼ਿਲਾਂ ਤੈਅ ਕਰਨੀਆਂ ਪੈਂਦੀਆਂ ਨੇ। ਗੁਰੂ ਨੇ ਬਾਣੀ ਵਿੱਚ ਵੀ ਆਖ ਦਿੱਤਾ, ਕਈ ਜਨਮ ਭਇਓ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ। ਇਹ ਪਤਾ ਨਹੀਂ ਮੁੜ ਕਦੋਂ ਵਾਰੀ ਆਵੇ। ਜਿਹੜੇ ਇੰਨੀ ਦੇਰ ਇੰਤਜ਼ਾਰ ਅਤੇ ਉਡੀਕਦੀਆਂ ਘੜੀਆਂ ਨਹੀਂ ਉਡੀਕਦੇ ਕਈ ਜੀਵਨ ਨੇ, ਗੁਰੂ ਕਹਿੰਦੇ ਨੇ ਉਹਨਾਂ ਤੋਂ ਬਚ ਜਾਏਗਾ। ਜੇ ਵੱਡੇ ਭਾਗਾਂ ਨਾਲ ਕਰਮਾਂ ਤੋਂ ਪੈਦਾ ਹੋਏ ਹੋਏ ਵੱਡੇ ਕਰਮਾਂ ਨਾਲ ਤੈਨੂੰ ਪ੍ਰਭੂ ਮਿਲਾ ਨਸੀਬ ਹੋ ਜਾਏ। ਵੱਡ ਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਪਿਓ, ਉਸ ਵਿਛੋੜਿਆਂ ਤੋਂ ਬਚ ਜਾਏ। ਤੇ ਕਹਿਣ ਲੱਗੇ ਜੀ ਫਿਰ ਮੈਂ ਹੁਣ ਇੱਕ ਅਰਦਾਸ ਕਰਨਾ ਚਾਹੁੰਦਾ। ਉਪਰਾਲਾ ਦੂਜਾ ਵੀ ਆ ਗਿਆ, ਪਹਿਲਾ ਸੀ ਪ੍ਰੇਮ ਦਾ ਉਮਾਹ ਤੇ ਦੂਜਾ ਉਪਰਾਲਾ ਸੀ ਕਰਮਾਂ ਦੀ ਸਾਧਨਾ। ਕਰਮਾਂ ਲਈ ਚੇਤਨ ਹੋਣਾ, ਕੀ ਕਰਨਾ ਹੈ ਕੀ ਨਹੀਂ ਕਰਨਾ, ਮੇਰੇ ਗੁਰੂ ਨੂੰ ਕੀ ਭਾਉਂਦਾ ਹੈ, ਮੇਰੇ ਰੱਬ ਨੂੰ ਕੀ ਚੰਗਾ ਲੱਗਦਾ ਹੈ, ਇਸੇ ਦਾ ਨਾਂ ਹੈ ਉਹਦੇ ਹੁਕਮ ਵਿੱਚ ਰਹਿਣਾ। ਤੇ ਉਹ ਹੁਕਮ ਵਿੱਚ ਰਹਿਣਾ ਹੀ ਮਿਲਾਪ ਦਾ ਸਾਧਨ ਹੈ। ਗੁਰੂ ਨੇ ਦੂਜੇ ਲਫਜ਼ਾਂ ਵਿੱਚ ਆਖ ਦਿੱਤਾ, ਹੁਕਮ ਮੰਨ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਤੇ ਜੋ ਉਹਨੂੰ ਚੰਗਾ ਲੱਗਦਾ ਹੈ ਉਹ ਜਿਹਾ ਕਰਮ ਕਰਨਾ, ਇਸੇ ਦਾ ਨਾਂ ਹੁਕਮ ਵਿੱਚ ਰਹਿਣਾ। ਕਹਿਣ ਲੱਗੇ ਜਦੋਂ ਮੈਂ ਕਰਮਾਂ ਦੀ ਸਾਧਨਾ ਕਰ ਲਈ, ਕਿਸੇ ਨੇ ਉਹਦੇ ਵੱਡੇ ਭਾਗ ਹੋ ਗਏ ਕਰਮਾਂ ਕਰਕੇ, ਤੇ ਮਿਲ ਗਿਆ ਪ੍ਰਭੂ, ਮੁੜ ਕੇ ਵਿਛੋੜੇ ਦਾ ਚਾਂਸ, ਵਿਯੋਗ ਦਾ ਚਾਂਸ ਨਾ ਰਿਹਾ। ਕਹਿਣ ਲੱਗੇ ਇਹ ਸਾਰੀ ਗੱਲ ਸੁਣ ਕੇ ਮੈਂ ਹੁਣ ਇੱਕ ਅਰਦਾਸ ਕਰਨੀ ਹੈ। ਆਖਰੀ ਦੋ ਲਾਈਨਾਂ ਅਰਦਾਸ ਦੀਆਂ ਨੇ, ਕਹਿੰਦੇ ਨੇ ਨਾਨਕ ਕੋ ਪ੍ਰਭ ਰੱਖ ਲੇ ਹੋ, ਨਾਨਕ ਕੋ ਪ੍ਰਭ ਰੱਖ ਲੇ ਹੋ, ਮੇਰੇ ਸਾਹਿਬ ਬੰਦੀ ਮੋ, ਮੇਰੇ ਸਾਹਿਬ ਬੰਦੀ ਮੋਚ, ਕਤਕ ਹੋਵੇ ਸਾਧ ਸੰਗ। ਇਹ ਹੈ ਕਰਮਾਂ ਦਾ ਵੱਡਾ ਕਰਮ ਜਿਹਨੂੰ ਸੁਕਰਮ ਆਖਦੇ ਨੇ। ਹੇ ਮਾਲਿਕ, ਜੇ ਤੇਰੇ ਮਿਲਾਪ ਤੋਂ ਬਾਅਦ ਹੀ ਵਿਯੋਗ ਖਤਮ ਹੋਣੇ ਨੇ ਤਾਂ ਮੇਰੇ ਤੇ ਰਹਿਮਤ ਕਰ, ਕਤਕ ਹੋਵੇ ਸਾਧ ਸੰਗ। ਕਿਉਂਕਿ ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿੰਨ ਭੇਟਤ ਦੁਰਮਤ ਹੋਈ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਣ ਕੇ ਕਰਮਾ। ਲਓ ਕਰਮਾਂ ਦਾ ਸੁਧਾਰ ਕੀ ਹੈ, ਕਰਮਾਂ ਪ੍ਰਤੀ ਚੇਤਨਤਾ ਕੀ। ਕਹਿਣ ਲੱਗੇ ਸਾਰੇ ਸ਼ੁਭ ਕਰਮਾਂ ਨਾਲੋਂ ਸਭ ਤੋਂ ਵੱਡਾ ਕਰਮ ਹੈ ਸਾਧ ਸੰਗਤ ਵਿੱਚ ਜੁੜਨਾ, ਜਿਸ ਕਿਸੇ ਨੂੰ ਨਸੀਬ ਹੋ ਜਾਏ। ਕਿਉਂਕਿ ਇਹਦੇ ਰਾਹੀਂ ਪ੍ਰੀਤਮ ਦੇ ਸਰਦ ਰੁੱਤ ਦੀ ਮਿਲਾਪ ਦਾ ਇੱਕ ਚਾਂਸ ਹੈ। ਇਸੇ ਲਈ ਗੁਰੂ ਨੇ ਆਖਿਆ ਕਿ ਹੇ ਦੁਨੀਆਂ ਦੇ ਲੋਕੋ, ਮੈਂ ਬਹੁਤ ਕੁਝ ਭਾ ਲਿਆ, ਹੋ ਮਨ ਤਨ ਖੋਜੀ ਭਾਲ ਭਲਾਈ, ਕਿਉਂ ਪਿਆਰਾ ਪ੍ਰੀਤਮ ਮਿਲੇ ਮੇਰੀ ਮਾਈ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵੱਸੇ ਜੀਓ। ਇਸੇ ਲਈ ਹੇ ਪ੍ਰਭੂ ਤੇਰੇ ਕੋਲੋਂ ਇਹ ਮੰਗ ਕਰਨਾ, ਕਤਕ ਹੋਵੇ ਸਾਧ ਸੰਗ, ਕਤਕ ਹੋਵੇ ਸਾਧ ਸੰਗ, ਬਿਨਸੇ ਸਭੇ ਸੋ, ਬਿਨਸੇ ਸਭੇ ਸੋਚ।
तक करम कमावने कद तक करम कमावने कद तक करम कमावने दोष न कहो जो दोष न कहो जो दोष न कहो जो दोष न कहो जो आओ अर्ज करा प्रभु दे मिलाप लई शरद रुत दा जेड़ा पहला अडंबर है प्रभु दे मिलाप दी तैयारी ओ है अंदर प्रेम दा उमा पैदा करना ते अपने कर्मा प्रति चेतन होना कि मैं ओ कुछ ना करा जो मेरे गुरु नू चंगा नहीं लगदा, मैं ओ कुछ ना करा जो मेरे रब नू चंगा नहीं लगदा। बस जे केवल एनी क चेतनता आ जाए साडा साथ नाई नालों भी टुट जाए, क्योंकि जे गुरु नू चंगा ना लगदा हुंदा दाड़ा वह आप क्यों रखदा, जे मेरे रब नू चंगा ना लगदा हुंदा दाड़ा वह लाउंदा ही क्यों। इंदा मतलब गुरु नू भी रब नू भी चंगा लगदा है ते मैं वह कम पिया करना नाई कोल जाके जेड़ा मेरा मेरे रब नू मेरे गुरु नू नहीं चंगा लगदा। फिर हुक्म विच किवें होया? सो इहो कर्मां दी चेतनता है। गुरु आख रहा शराब ना पी, तू शाम नूं रोज़ बोतल खोल के बह जाना, यह कर्मां दी सोध ही तो रब दे मिलाप दा साधन है। सवेर दे अस्सू दे महीने में सी प्रेम पैदा कर, ते कत्तक दे महीने दी चेतना है कर्मां दी चेतनता। फिर दोषी किन उठा जे विछड़ के सारी जिंदगी सदियों तक जन्मां तक तड़पदा रहे तो फिर दोष देवे मेरे रब नूं पता नहीं मैनू क्यों नहीं मिलदा। कहने लगे ये उन्दे मिलन दी मुढ़ली तैयारी है कि अंदर प्रेम दा उमा पैदा करना ते अपने कर्मां दी सोध पैदा करनी। गुरु बख्शिश करे असी ऐसी तैयारी कर सकीए ताकि सर्दी दी रुत रूपी परमात्मा दे अंदर आउण विच देर ना लगे। इन्हां शब्दां नाल खिमा दा जा चिखां, फतेह बुलाओ। वाहिगुरु जी का खालसा, वाहिगुरु जी की फतेह। राम कली महला तीजा, आनंद की ओंकार सतगुर प्रसाद। आनंद भया मेरी माए, सतगुरु मैं पाया, सतगुर दा पाया सहज सेते मन दियां वादाइयां। राग रतन परवार परियां शब्द गावने आईयां, शब्दो तगावो हरि केरा मन जनी वसाया। कह नानक आनंद हो सतगुरु मैं पाया, ए मन मेरिया तू सदा रो हरनाल, हरनाल रो तू मन मेरे दुख सब विसारना। अंगीकारो करे तेरा कार्य सब सवारना, सवना गला समरथ स्वामी सो क्यों मनो विसारे। कह नानक मन मेरे सदा रो हरनाल, साचे साहिबा जिसने सो पावे, सदा संसारा तेरी नाम मन वसावे। नाम जिनके मन वसिया वाजे शब्द घनेरे, कह नानक सच्चे साहिब क्या नहीं कर तेरे। सचा नाम मेरा आधार, सच नाम आधार मेरा जिन भुखा सब गवाइया। सांत सुख मने आवसिया इच्छा सब पुराइया, सदा कुर्बान किता गुरु विटो जिस दिया ए वड्याइया। कह नानक सुनो संतो शब्द तरो प्यारो, सचा नाम मेरा आधारो वाजे पंचशब्द घर सुभा, घर सुभा के शब्द वाजे करा जित कर धारिया। पंच दूत दूत वास की ते
ਕਾਲ ਕੰਟ ਕੁਮਾਰਿਆ ਤੂੰ ਕਰਮ ਪਾਤ ਜਿਨ ਕੋ ਸ਼ਨਾਮ ਹਰ ਕੇ ਲਾਗੇ ਕਹਿ ਨਾਨਕ ਤੈਸਕੋ ਅਤਿ ਕਰ ਅਨਹਦ ਵਾਦੇ ਆਨੰਦ ਸੁਣੋ ਵਡਭਾਗੀ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪੀ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਪਏ ਸਰਸੇ ਪੂਰੇ ਗੁਰਦੇ ਜਾਣੀ ਸੁਣਦੇ ਪੁਰੀ ਕਹਤੇ ਪੁਰ ਸਤਿਗੁਰੇ ਆਪਰ ਗੁਰੇ ਬਿਨ ਮੰਤ ਨਾਨਕ ਗੁਰ ਚਰਨ ਲਗ ਵਾਜੇ ਅਧੂਰੇ ਸੁਣਦੇ ਪੁਰੀ ਕਹਤੇ ਪੁਰ ਸਤਿਗੁਰੇ ਆਪਰ ਗੁਰੇ ਬਿਨ ਮੰਤ ਨਾਨਕ ਗੁਰ ਚਰਨ ਲਗ ਵਾਜੇ ਅਧੂਰੇ ਸਲਾ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਤੋਂ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਤੇ ਧਰਮ ਹਦੂ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿੰਨੇ ਨਾਮ ਧਿਆ ਗਏ ਮਸ਼ਕਤ ਗਾ ਨਾਨਕ ਤੇ ਮੁਖ ਉਜਲੇ ਕਰਤੀ ਛੁੱਟੀ ਨਾ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਹਾਲ ਨਾਨਕ ਤੇ ਮੁਖ ਉਜਲੇ ਕਰਤੀ ਛੁੱਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।